ਨਹੀਂ ਬਿੱਲੂ ਤੁਸੀਂ ਆ ਨਾਂ ਜਿਹਾ ਲੈ ਰਹੇ ਸੀ ਪਤਾ ਨਹੀਂ ਕਿਹਦਾ ਵੀ ਪ੍ਰੈਸ ਕਾਨਫਰੰਸ ਕੀਤੀ ਕੌਣ ਆ ਮਲਵਿੰਦਰ ਸਿੰਘ ਕੰਗ ਨਾਂ ਤਾਂ ਸੁਣਿਆ ਸੁਣਿਆ ਇਹ ਕੀ ਹੈ ਆਮ ਆਦਮੀ ਪਾਰਟੀ ਦੇ ਬੁਲਾਰੇ ਹੈ ਅੱਛਾ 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 ਮੈਂ ਪਤਾ ਨਹੀਂ ਅਕਾਲੀ ਦਲ ਦੇ ਕੋਈ ਆਗੂ ਨੇ ਜਿਹੜੇ ਅਕਾਲੀ ਦਲ ਬਾਰੇ ਬਿਆਨ ਜਾਰੀ ਕਰਦੇ ਆ ਕਿ ਪੁਰਾਣੇ ਨਾਲ ਅਕਾਲੀ ਦਲ ਦਾ ਗੱਠਜੋੜ ਹੋ ਰਿਹਾ ਹੈ ਹੱਥ ਬੰਨ ਕੇ ਬੇਨਤੀ ਹੈ ਮਾਲਵਿੰਦਰ ਕੰਗ ਜੀ ਤੁਸੀਂ ਚੰਗੇ ਪਲੇ ਹੁੰਦੇ ਸੀਗੇ ਅਤੇ ਤੁਹਾਨੂੰ ਕਿਹੜੀ ਜਿਹੜੀ ਰੰਗਤ ਚੜ੍ਹ ਗਈ ਹੈ ਹੁਣ ਤਾਂ ਨਿੱਤ ਦਿਹਾੜੀ ਬਹਿ ਕੇ ਜਿਉਂ ਨੱਪਦਾ ਕਿੱਲੀ ਝੂਠ ਵਾਲੀ ਅਤੇ ਦਾਈ ਡਾਈ ਧੂੜਾ ਆਉਂਦਾ ਆ ਸਾਡੀ ਹੱਥ ਬਣ ਕੇ ਬੇਨਤੀ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਗਾ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਅਕਾਲੀ ਦਲ ਅਤੇ ਭਾਜਪਾ ਦੇ ਉੱਤੇ ਗੱਠਜੋੜ ਦੇ ਇਲਜ਼ਾਮ ਲਗਾਏ ਜਾਂਦੇ ਨੇ ਅਤੇ ਅੱਜ ਸਵੇਰੇ ਮਾਲਵਿੰਦਰ ਕੰਗ ਦੇ ਵੱਲੋਂ ਇੱਕ ਪੀਸੀ ਕੀਤੀ ਗਈ ਅਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਹੋ ਚੁੱਕਿਆ ਹੈ ਪਰ ਉਹ ਜਨਤਕ ਨਹੀਂ ਕਰ ਰਹੇ ਉਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਗੱਲਬਾਤ ਕਰਦੇ ਹਾਂ ਬਲਟੋਹਾ ਸਾਹਿਬ ਕੀ ਲੱਗਦਾ ਹੈ ਅਕਾਲੀ ਦਲ ਅਤੇ ਬੀਜੇਪੀ ਦਾ ਸੱਚਮੁੱਚ ਜਿਹੜਾ ਹੈ ਗੱਠਜੋੜ ਹੋ ਚੁੱਕਿਆ ਅਤੇ ਤੁਸੀਂ ਜਨਤਕ ਨਹੀਂ ਕਰਨਾ ਚਾਹੁੰਦੇ ਨਹੀਂ ਬਿੱਲੂ ਤੁਸੀਂ ਆ ਨਾਂ ਜਿਹਾ ਲੈ ਰਹੇ ਸੀ ਪਤਾ ਨਹੀਂ ਕਿਹਦਾ ਵੀ ਪ੍ਰੈਸ ਕਾਨਫਰੰਸ ਕੀਤੀ ਕੌਣ ਆ ਮਲਵਿੰਦਰ ਸਿੰਘ ਕੰਗ ਮਲਵਿੰਦਰ ਸਿੰਘ ਕੰਗ ਨਾਂ ਤਾਂ ਸੁਣਿਆ ਸੁਣਿਆ ਇਹ ਕੀ ਹੈ ਆਮ ਆਦਮੀ ਪਾਰਟੀ ਦੇ ਬੁਲਾਰੇ ਹੈ ਅੱਛਾ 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 ਮੈਂ ਪਤਾ ਨਹੀਂ ਅਕਾਲੀ ਦਲ ਦੇ ਕੋਈ ਆਗੂ ਨੇ ਜਿਹੜੇ ਅਕਾਲੀ ਦਲ ਬਾਰੇ ਬਿਆਨ ਜਾਰੀ ਕਰਦੇ ਆ ਕਿ ਪੁਰਾਣੇ ਨਾਲ ਅਕਾਲੀ ਦਲ ਦਾ ਗੱਠਜੋੜ ਹੋ ਰਿਹਾ ਹੈ ਹੱਥ ਬੰਨ ਕੇ ਬੇਨਤੀ ਹੈ ਮਾਲਵਿੰਦਰ ਕੰਗ ਜੀ ਤੁਸੀਂ ਚੰਗੇ ਪਲੇ ਹੁੰਦੇ ਸੀਗੇ ਅਤੇ ਤੁਹਾਨੂੰ ਕਿਹੜੀ ਜਿਹੜੀ ਰੰਗਤ ਚੜ੍ਹ ਗਈ ਹੈ ਭਗਵੰਤ ਮਾਨ ਵਾਲੀ ਜਾਂ ਆਮ ਆਦਮੀ ਪਾਰਟੀ ਵਾਲੀ ਕਿ ਝੂਠ ਹੀ ਨੱਪੀ ਆਉਂਦੇ ਜੀ ਇਹ ਚੰਗਾ ਭਲਾ ਹੁੰਦਾ ਸੀਗਾ ਮਤਲਬ ਪਤਾ ਨਹੀਂ ਅਜੇ ਉਦੋਂ ਨਵਾਂ ਨਵਾਂ ਕਾਲਜ 'ਚੋਂ ਬਾਹਰ ਆਇਆ ਇਹੋ ਜਿਹਾ ਨਵਾਂ ਨਵਾਂ ਯੰਗ ਆਗੂ ਸੀਗਾ ਹੁਣ ਤਾਂ ਨਿੱਤ ਦਿਹਾੜੀ ਬਹਿ ਕੇ ਜਿਉਂ ਨੱਪਦਾ ਕਿੱਲੀ ਝੂਠ ਵਾਲੀ ਅਤੇ ਦਾਈ ਡਾਈ ਧੂੜਾ ਆਉਂਦਾ ਆ ਸਾਡੀ ਹੱਥ ਬਣ ਕੇ ਬੇਨਤੀ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਗਾ ਕਿਉਂ ਲੋਕਾਂ ਦੇ ਅੱਗੇ ਝੂਠ ਪਰੋਸਦੇ ਜੇ ਕੋਈ ਬੀਬਾ ਗੱਠਜੋੜ ਦੀ ਗੱਲ ਨਹੀਂ ਬਿਲਕੁਲ ਝੂਠ ਹੈ ਔਰ ਦੂਸਰੀ ਗੱਲ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ ਕਿ ਬੀਜੇਪੀ ਨੇ ਵੀ ਡਿਸਾਈਡ ਕਰਤਾ ਹੈ ਕਿ ਸਾਡਾ ਗੱਠਜੋੜ ਹੋ ਗਿਆ ਆ ਪਰ ਜਿਹੜੀ ਐਮ ਪੀ ਦੀ ਇਲੈਕਸ਼ਨ ਹੈ ਉਹ ਸੁਖਬੀਰ ਸਿੰਘ ਬਾਦਲ ਅਤੇ ਵਿਕਰਮ ਸਿੰਘ ਮਜੀਠੀਆ ਨਹੀਂ ਲੜਨਗੇ ਇਕੱਲੇ ਬੀਬਾ ਹਰਸਿਮਰਤ ਨੂੰ ਅਸੀਂ ਲੜਨ ਦੀ ਇਜਾਜ਼ਤ ਦਿੰਦੇ ਹਾਂ ਐਂ ਕਿਹਦੇ ਕਰਿੰਦੇ ਹਾਂ ਇਹ ਸ਼ਹੀਦਾਂ ਦੀ ਪਾਰਟੀ ਹੈ ਸ਼ਾਨਾ ਮਤਾ ਦਾ ਇਤਿਹਾਸ ਹੈ ਅਤੇ ਇੰਦਰਾ ਗਾਂਧੀ ਤਾਂ ਥੱਲੇ ਨਹੀਂ ਲੱਗੇ ਤਾਂ ਕਿਹਦੇ ਹੋਰ ਲੱਗਦੇ ਸਾਨੂੰ ਡਿਕਟੇਟ ਕਰੋ ਕੋਈ ਪਹਿਲੀ ਤਾਂ ਗੱਲ ਗੱਠਜੋੜ ਵਾਲੀ ਗੱਲ ਕੋਈ ਨਹੀਂ ਤਾਂ ਫਿਰ ਗਾਂ ਤੁਸੀਂ ਡਿਕਟੇਸ਼ਨਾਂ ਦੀ ਗੱਲ ਕਰੀ ਜਾਂਦੇ ਜੇ ਡਾਇਰੈਕਸ਼ਨਾਂ ਦੀ ਗੱਲਾਂ ਕਰੀ ਜਾਂਦੇ ਜੇ ਅਕਾਲੀ ਦਲ ਦੀਆਂ ਟਿਕਟਾਂ ਦਾ ਫੈਸਲਾ ਅਕਾਲੀ ਦਲ ਕਰਦਾ ਹੈ ਅਕਾਲੀ ਦਲ ਲੀਡਰਸ਼ਿਪ ਕਰਦੀ ਹੈ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਕਰਦਾ ਹੈ ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਮੇਰਾ ਇੱਕੋ ਸਵਾਲ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰੇ ਜਾਂ ਦੇਸ਼ ਦੇ ਲੋਕਾਂ ਨੂੰ ਸਪਸ਼ਟ ਕਰੇ ਕਿ ਆਮ ਆਦਮੀ ਪਾਰਟੀ ਨੇ ਸਿਆਸਤ ਦੀਆਂ ਪੌੜੀਆਂ ਚੜ੍ਹਨ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਨੂੰ ਗਾਂਧੀ ਪਰਿਵਾਰ ਨੂੰ ਸੋਨੀਆ ਗਾਂਧੀ ਨੂੰ ਰਾਹੁਲ ਗਾਂਧੀ ਨੂੰ ਪੰਜਾਬ ਦੀ ਸਮੁੱਚੀ ਕਾਂਗਰਸ ਨੂੰ ਦੇਸ਼ ਦੇ ਦੁਸ਼ਮਣ ਲੁਟੇਰੇ ਕਰਪਟ ਪਤਾ ਨਹੀਂ ਕਿਹੜੇ ਕਿਹੜੇ ਜਿਹੜੇ ਇਹਨਾਂ ਦੇ ਨਾਲ ਵਿਖਿਆਨ ਲਾਏ ਸੀਗੇ ਠੀਕ ਹੈ ਨਾ ਹੁਣ ਕੰਗ ਸਾਹਿਬ ਮੇਰਾ ਇੱਕੋ ਸਵਾਲ ਹੈ ਜਾਂ ਆਮ ਆਦਮੀ ਪਾਰਟੀ ਵਾਲੇ ਵੀ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਦੇਸ਼ ਦੇ ਦੁਸ਼ਮਣਾਂ ਦੇ ਨਾਲ ਗੱਠਜੋੜ ਕਰ ਰਹੇ ਜੇ ਕਾਂਗਰਸ ਪਾਰਟੀ ਨਾਲ ਹਾਂਜੀ ਉਹਦਾ ਆਧਾਰ ਕੀ ਹੈ ਅਤੇ ਉਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੈ ਅਤੇ ਦੂਜੀ ਗੱਲ ਜਿਹੜੀ ਸਵਾਲ ਹੈ ਕਿ ਜੇ ਕਾਂਗਰਸ ਦੇਸ਼ ਦੀ ਦੁਸ਼ਮਣ ਹੈ ਲੁਟੇਰੀ ਹੈ ਕਰਪਟ ਹੈ ਅਤੇ ਫਿਰ ਉਹਨਾਂ ਨਾਲ ਗੱਠਜੋੜ ਕਰਕੇ ਤੁਸੀਂ ਦੁੱਧ ਧੋਤੇ ਕਿਵੇਂ ਹੋ ਸਕਦੇ ਜੇ ਫਿਰ ਤਾਂ ਹੁਣ ਪੱਕਾ ਹੈ ਕਿ ਅਕਾਲੀ ਦਲ ਇਕੱਲੀ ਹੀ ਲੜੇਗੀ ਇਸ ਵਾਰ 2024 ਦੀਆਂ ਚੋਣਾਂ ਨੂੰ ਬਿਲਕੁਲ ਤੁਹਾਡੇ ਸਾਹਮਣੇ ਸਾਰਾ ਕੁਛ ਤੁਹਾਡੇ ਸਾਹਮਣੇ ਮੈਂ ਕਹਿ ਰਿਹਾ ਕਿਸੇ ਤਰ੍ਹਾਂ ਦੀ ਕੋਈ ਗੱਠਜੋੜ ਦੀ ਗੱਲ ਨਹੀਂ ਹੈਗੀ ਸਾਡਾ ਗੱਠਜੋੜ ਬਹੁਜਨ ਸਮਾਜ ਪਾਰਟੀ ਨਾਲ ਹੈ ਬਿਲਕੁਲ ਅਕਾਲੀ ਦਲ ਦੇ ਵੱਲੋਂ ਇਹ ਗੱਲ ਨੂੰ ਕਲੀਅਰ ਕਰ ਦਿੱਤਾ ਗਿਆ ਹੈ ਕਿ ਇਸ ਵਾਰ ਉਹਨਾਂ ਦਾ ਬੀਜੇਪੀ ਦੇ ਨਾਲ ਕੋਈ ਵੀ ਗੱਠਜੋੜ ਨਹੀਂ ਰਹੇਗਾ ਉਹ ਸਾਰੀਆਂ ਸੀਟਾਂ ਨੇ ਜਿਹੜੇ ਉਹ ਇਕੱਲੇ ਲੜੇਗੀ ਅਤੇ ਮਾਲਵਿੰਦਰ ਕੰਗ ਨੂੰ ਜਵਾਬ ਦਿੰਦੇ ਹੋਏ ਕਾਂਗਰਸ ਅਤੇ ਆਪ ਦੇ ਗੱਠਜੋੜ 'ਤੇ ਵੀ ਸਵਾਲ ਚੁੱਕੇ ਨੇ ਕੈਮਰਾ ਪਰਸਨ ਰਾਕੇਸ਼ ਦੇ ਨਾਲ ਮੈਂ ਇੰਦਰ ਸਿੱਧੂ ਵਰਲਡ ਪੰਜਾਬੀ ਟੀਵੀ